वाहिगुरु जी का खालसा वाहिगुरु जी की फतेह। संगत टैलीविजन के इस विशेष प्रोग्राम के आप सब का स्वागत है। जिमें कि आप जानते ही हो कि संगत टैलीविजन संगतां वालों ही चलाया जाता है, तो कोई गल संगतां दे भले की होवे और साड़ी पूरी कम्यूनिटी के फायदे की होवे, पूरी तवज्जो दे के पूरे उचेज के नाल आप सब दे सन्मुख की जाती है। अज का शो एक वक्री भांदा है सेहत के बारे आ। सतगुरु ने गुरबाणी के अंदर ऐलान किया हो उस परमात्मा का जे सिमरन भी करना है तो इस देही नू पाल के करना चाहिए है। जे शरीर ठीक होगा तुसी बैठ के लाने जोगे होवोगे, बैठन जोगे होवोगे, और जे कि साधना करनी है जिदे लिए शरीर की तपस्या की गल हुंदी है, शरीर नू साधना भी करनी है तो वो जे सिमरन भी करना है, जे सेवा भी करनी है तो वो शरीरक तंदुरुस्ती बड़ी जरूरी गल है। मनुख तंदुरुस्ती तो बिना सिमरन भी नहीं कर सकता, सेवा भी नहीं कर सकता, और भलाई की गल तो बहुत मुश्किल है। तो जे कि इस गुरबाणी वाले सभ्याचार ना जुड़ के पंजाबी सभ्याचार की गल करिए तो पंजाबी सभ्याचार का बुलारा बन के गुरदास मान ने आखे आ कि बाकी दल्ला छडो, सेहत जरूरी है कि कोई सेहत पहली गल है। जे सेहत है तो बाकी सब कुछ है, जे सेहत ही नहीं तो बाकी बेशक सब कुछ होवे तां भी एक कमी एक घाट हमेशा रड़कती रहती है। तो अज मेहमान साढ़े को आए ने उचे तौर पर वो सेहत की गल करते हैं, हैल्थ की गल करते हैं। अज वर्गे जिहड़ा साडा महंगे इलाज है उन्हां नाल जुड़ के नहीं, निक्कियां निक्कियां गल्लां जिहड़ियां साडे विरसे दे विच सन, जिहड़ियां पुरानियां जिहड़ी बूटियां उन्हां दी गल, जिहड़े हर्बल दे च असीं चीज़ां वरदे उन्हां नूं नाल लैके गल करदे ने। गलगां तुरन तों पहलां जिहड़े मेहमान आए ने खास तौर पर अमरीका तों इंग्लैंड की धरती के उत्ते उन्हां दी गल कर लवां, उन्हां नाल तुहाडी सांझ पावां। मेरे बिल्कुल नेड़े बैठे ने मेरे खब्बे हथ सरदार विवेक सिंह जी, जिदां दा उन्हां दा टम है उदां दा नाम ही है विवेक सिंह जी, ते नाल उन्हां दी सुपत्नी बीबी गुरदीप कौर जी। दोवां नूं जियां आखदे आ फतेह सांझी करदे आ। वाहिगुरु जी का खालसा वाहिगुरु जी की फतेह। तुसीं अमरीका तो आए, हुण अमरीका दे कहिड़े सूबे चो किथे रहिंदे? ओरलैंडो फ्लोरिडा। जी हां, किन्ने साल तो उत्थे रह रहे? 1980 तो लैके असीं उत्थे रह रहे हैं। जदों पंजाब तो गए सीधे अमरीका गए सी? नहीं, हाँ जी असीं कनेडा गए से 1972 विच। अच्छा जी, तो लैके 80 तक उत्थे रहे हैं। चलो फिर तो दुनिया देखी, पहला पंजाब फिर कनेडा फिर अमरीका। तो पंजाब च कितनी उम्र च पंजाब तो आ गए सी तुसीं? वैसे मेरी याद नहीं, 1972 दे विच आया। तुहाड़े किहड़े साल का जन्म सीगा? 1943। 1943 ਦਾ ਜੇ ਜਨਮ ਹੈ, 1972 ਵਿੱਚ ਆਏ ਹੋ ਅਤੇ ਤਕਰੀਬਨ 30 ਸਾਲ ਦੀ ਆਪਾਂ ਉਮਰ ਰੱਖ ਲਈਏ, 30 ਸਾਲ ਦੀ ਉਮਰ 'ਚ ਤੁਸੀਂ ਉੱਥੇ ਕੈਨੇਡਾ ਦੀ ਧਰਤੀ 'ਤੇ ਆ ਗਿਆ ਸੀ। ਅਤੇ ਜਦੋਂ 30 ਸਾਲ ਦੀ ਉਮਰ 'ਚ ਆਏ ਤਾਂ ਪੰਜਾਬ 'ਚ ਪਹਿਲਾਂ ਕੁਛ ਕਰ ਕਿੱਦਾਂ ਹੋਏ? 43 ਤੋਂ ਲੈ ਕੇ 72 ਤੱਕ ਕਰੀਬ 30 ਬਣ ਜਾਣੀ। ਅੱਛਾ ਅੱਛਾ, 30 ਬਣ ਜਾਣੀ ਆ, ਯਾਨੀ ਕਿ ਇੱਦਾਂ ਤਾਂ ਨਹੀਂ ਹੁਣ 30 ਬਣਨੀ ਆ, ਤੁਹਾਨੂੰ ਨਹੀਂ ਪਤਾ ਮੈਨੂੰ ਸਾਲ ਲਾਉਣਾ ਆਉਂਦਾ ਬੜਾ ਜਿਹਾ। ਅੱਛਾ, ਸੋ ਜਦੋਂ ਤੁਸੀਂ 30 ਸਾਲ ਦੀ ਉਮਰ 'ਚ ਜੇ ਆਏ ਕੈਨੇਡਾ, ਹਾਂਜੀ, ਅਤੇ ਉਦੋਂ ਤੱਕ ਪਹਿਲਾਂ ਪੰਜਾਬੀ ਧਰਤੀ 'ਤੇ ਕੀ ਕੀਤਾ, ਕਿਹੜਾ ਕੰਮ ਕਰਦੇ ਸੀ? ਜਿਵੇਂ ਬੱਚਾ ਕੰਪਨੀ 'ਚ ਵੀ ਰਿਹਾ ਪਹਿਲਾਂ, 1957 'ਚ ਭਰਤੀ ਹੋ ਗਿਆ ਸੀਗਾ। ਇਹ ਬੱਚਾ ਕੰਪਨੀ ਮਿਲਟਰੀ ਦੀ ਆ, ਉਹ ਜਿਹੜੀ ਗੜਵਾਲ ਲੈਂਸਡਾਊਨ ਆ, ਹਾਂਜੀ ਉੱਥੇ ਰਿਹਾ ਮੈਂ। ਅੱਛਾ ਜੀ, 1600-1800 ਬੱਚੇ ਸੀਗੇ। ਅੱਛਾ ਜੀ, ਉਹਨਾਂ ਦੇ ਵਿੱਚ ਮੈਂ ਇਕੱਲਾ ਹੀ ਵੈਜੀਟੇਰੀਅਨ ਸੀਗਾ। ਅੱਛਾ ਜੀ, ਬਾਕੀ ਸਾਰੇ ਖਾਂਦੇ ਸੀਗੇ। ਅੱਛਾ ਜੀ, ਉਹਨਾਂ ਨੇ ਇੱਕ ਵਾਰੀ ਜਿੱਦ ਕੀਤੀ ਵੀ ਇਹਨੂੰ ਅਸੀਂ ਮੀਟ ਖਿਲਾਉਣਾ। ਕਿੰਨੇ ਸਾਲ ਸਰਵਿਸ ਕੀਤੀ ਉੱਥੇ? ਉੱਥੇ ਮੈਂ 2.5-3 ਸਾਲ ਰਿਹਾ। 2.5-3 ਸਾਲ ਕੀਤੇ। ਭਾਅ ਜੀ, ਤੁਹਾਡਾ ਪਿਛੋਕੜ ਵੀ ਪੰਜਾਬ ਨਾਲ ਜੁੜਿਆ ਹੋਇਆ? ਮੇਰਾ ਜੀ, ਮੇਰੇ ਪੇਕੇ ਤਾਂ ਪੰਜਾਬ ਵਿੱਚ ਨਵਾਂ ਸ਼ਹਿਰ ਦੇ ਲੱਗ। ਹਾਂਜੀ, ਪਰ ਅਸੀਂ ਹੁਣ ਰਹਿੰਦੇ ਹਰਿਆਣੇ ਵਿੱਚ। ਅੱਛਾ ਜੀ, ਮੇਰੇ ਡੈਡੀ ਨੇ ਜ਼ਮੀਨ ਖਰੀਦੀ ਆ, ਅਸੀਂ ਛੋਟੇ ਛੋਟੇ ਹਰਿਆਣੇ ਵਿੱਚ ਚੱਲ ਗਏ। ਪੰਜਾਬ ਇਕੱਠਾ ਸੀ ਆਪਣੇ, ਬਹੁਤ ਸਾਰੇ ਲੋਕਾਂ ਨੇ ਇਧਰੋਂ ਜ਼ਮੀਨਾਂ ਵੇਚ ਕੇ ਉਧਰੋਂ ਜਾ ਕੇ ਖਰੀਦੀਆਂ ਸੀਗੀਆਂ, ਸੋ ਪੰਜਾਬ ਹੀ ਹੋ ਗਿਆ ਮਹਾਂ ਪੰਜਾਬ। ਹੀ ਗਿਆ ਪੰਜਾਬ ਹੀ ਹੋਇਆ ਕਰਦਾ ਸੀ। ਤੁਹਾਡਾ ਪੰਜਾਬ ਦੇ ਨੇੜੇ ਕਿੱਥੇ ਕਰਕੇ ਪਿੰਡ ਉਧਰ? ਫਲੋਰ ਲੱਗੇ ਦਿਆਲਪੁਰ। ਫਲੋਰ ਨੇੜਾ ਦਿਆਲਪੁਰ, ਬੜਾ ਨੰਬਰ ਹੀ ਪਿੰਡ ਹੈ ਜੀ ਉਹ ਸਾਰਾ, ਆਪਣੇ ਦੇ ਨੇੜੇ, ਬਿਲਕੁਲ ਆਪਣੇ ਦੇ ਨੇੜੇ। ਤੋ ਆ ਜਿਹੜੀ, ਕਿਉਂਕਿ ਜੇ ਤੁਸੀਂ ਹੁਣ ਖੇਤੀ ਦੀ ਗੱਲ ਦੱਸੀ ਆ, ਖੇਤੀ ਵਾਲਾ ਪਿਛੋਕੜ ਹੈ ਪਰਿਵਾਰ ਦਾ ਅਤੇ ਬਾਅਦ 'ਚ ਮਿਲਟਰੀ 'ਚ ਰਹੇ ਆ, ਜਿਹੜਾ ਸਿਹਤ ਵਾਲਾ ਕੰਮ ਜਿਹੜਾ ਤੁਸੀਂ ਹੁਣ ਕਰਦੇ, ਇਹ ਕਿੱਦਾਂ ਲੱਗਣ ਲੱਗੀ ਇਧਰਲੇ ਬੰਨੇ? ਇਹ ਰੱਬੀ ਸਮਝ ਲਓ। ਹਾਂਜੀ, ਇਹ ਸ਼ੁਰੂ ਤੋਂ ਜਾਂ ਨਿੱਕੀ ਨਿੱਕੀਆਂ ਗੱਲਾਂ, ਸਾਡਾ ਜਿਹੜਾ ਬਜ਼ੁਰਗ ਸੀ 110 ਸਾਲ ਦਾ ਹੋਇਆ, ਉਹਨਾਂ ਨੇ ਅੱਜ ਤੱਕ ਕਿਸੇ ਨੂੰ ਡਾਕਟਰ ਦੇ ਨਹੀਂ ਜਾਣ ਦਿੱਤਾ ਸੀਗਾ। ਠੀਕ, ਨਾ ਕਿਸੇ ਨੂੰ ਰੋਗ ਲੱਗੇ ਆ। ਫਿਰ ਹੌਲੀ ਹੌਲੀ ਕਰਦੇ ਕਰਦੇ
कुछ थोतों सिख कोत सिख सारिया कोई कंप्यूटर चो देख कोई किताबा चो देख हौली हौली मैं जी अंदरली लगन सी पहला परिवार तो मिली पिता तो मिली तो फिर अंदरली लगन सी दुनिया तो खोज की थी की कारण तुसी समझदे हो सारियां बीमारियां जड़ कड़ी गल समझदे जड़ असी कब्ज़ नूं जड़ समझदे हां ते जे असी सिल्लां दा ध्यान नहीं करांगे साणू विद्या तो इन्नी है नहीं असी फिर भी सोचदे 125 ट्रिलियन सैल साडी बॉडी च हुंदे आ घटदे वधदे रहिंदे आ ते घट जांदे आ कमजोरियां जिहड़ी जिहड़ा बुढ़ापा आउंदा हुण कहिण दा मतलब जे 125 ट्रिलियन सैल्लां जींदे आ जागदे आ जे उहनां दी असी संभाल नहीं करांगे ते बीमारियां अपने आप आ जांदियां ये संभाल करांगे सारियां बीमारियां तो बच जावांगे अगे वास्ते साडी उमरां भी वधूगियां कोई बीमारी लागे ने मैं सिल्लां दी दी देखभाल लई गल्लां करदा जां कब्ज लई कब्ज दी इह आ जे कब्ज होवे तां जे नहीं असीं समझदे देखो पशुआं नूं असीं मैंयां गाइयां दा ध्यान रखदे आं वी भैणा जे दुध घट जावे देखना गोहा सख्त हो तां भी दुध घटदा जे मौका लग जाए तां भी घटदा वो सानूं दसदे आ भी इहनां नूं हुण गोहा सख्त हो ते हरे पट्ठे पा दो जाने चटाला ज्यादा पाउणा शुरू कर दो जे मौका लग जाए तां कहिंदे तूड़ी पा दो पर असी अपने लिए कुछ नहीं करते जे असी ज्यादा हरियां चीज़ां खाण लग पवांगे साडा भी सानूं कब्ज़ ना होवे तां इहदे बारे कोई बड़ी विद्या नहीं है कब्ज़ दे नाल क्या हो जाता कि सानू पेशाब दे विच भी प्रॉब्लम आनी शुरू हो जाती है जे पेशाब विच प्रॉब्लम आने शुरू होने दे बाद फिर साडा हाजमा भी खराब हो जाता जे हाजमा फिर खराब हो जाए तो हार्ट अटैक का भी बीमारियां कब्ज होगी तो ये हाजमा खराब होगा ये हाजमा ठीक कब्ज होनी नहीं सारिया चीजा जानी जड़ जिहड़ी आ कब्ज वा कब्ज तो शुरू होर भी कोई कारण हो सकता बीमारियां दा ये नहीं मैं कह रहा ते साड़ियां अनगहलियां दा जे असी दोष दईए भी साडे कर्मां चो आ जां साडे बजुर्गां तो आई आ वो जो हैगा हैगा ही आ उहनूं असी कंडम नहीं कर सकते पर असी उहनां चीज़ां तो बच सकते हैं सौखा और आसानी दे नाल कब्ज़ सारियां बीमारियां दी जड़ है ते कब्ज़ नूं दूर करन दा फिर की तरीका असी सौखा तरीका ये देखिया जे कई भरावों तो मैं सौखा ही कहना भी अच्छा केसर कई दर्दों उठाता मैं केसर केसर जोड़ा आदि बाद औले आ कब्ज़ में ठीक करते जंग हरड़ा जे काले रंग दुनिया मिंगल जो जंग हरड़ा का काफ़ी फायदा आ वह कब्ज़ लिए मैं वरतदा बाद काली जीरी आरतदा विटामिन सी वह वरतदा ये चीज़ा की मैं मकदार उन्होंने दस दिना सारू भी इको जी पा लो जिदा 250 ग्राम ठीक केसर पा लो 250 ग्राम औले पा लो 250 ग्राम जो हरड़ पा लो 250 ग्राम जी काली जीरी पा लो 250 ग्राम काली जीरी पा लो 100 ग्राम बिच हल्दी पा लो इन चीज़ों के नाल कब्ज तक आ पैरों तो लैके सिर तक जी बीमारी वह तो बच जावे कोई बीमारी भी हो रगड़ के रख लो तकाला एक चमचा तुसी पानी च पा के दो लसन की गठियां दो जां पंज लसन की क्योंकि लसन के नाल साड़ियां नाड़ां खुलदियां तो अच्छा जेड़े पचा सकते लसन वह लसन पाओ तो एक नींबू पा लो एक चमचा यदा पाउडर का पा लो जो रलिया आ तकाला एक सवेरे कुछ चिर जिहड़ा साडा मोटापा आ मोटापा पन जानी कि वजन वाधू ले फिरते हैं तो क्योंकि ये हार्ट न गेड़े ज्यादा लाने पैंते जिन्हें पाउंड जे मेरे ख्याल से जे मैं जो सोचदा एक पाउंड वजन ज्यादा हो पांच मील का हार्ट न गेड़ा वाधू लाना पैंता पूरी दिहाड़ी हाँ मतलब तो थोड़ा ध्यान रखना चाहिए भैणा वीर ओवरवेट तो बचना चाहिए आ बहुत सौखा तरीका सीधा तरीका आ ये शर्ती इलाज वा मोटापे तो दूर करने लिए जिहड़ियां तुसी ये जड़ी बूटियां दसियां हर्बल आ हाँ नाम आम आपां सारयां ने सुने ये खुराक ही आ कोई दवाई तो है नहीं मिल भी जांदियां आ पर जे फर्ज करो किसी नूं ना मिले किसी नूं इकट्ठा करना बाद च तुसी इहदे कोई दवाई बना के भी रखी होणी गोलियां जां कुछ वो नहीं मैं रखदा उह तां जिद्दां गुरद्वारयां दे विच मैं इकट्ठी पड़ाउण जांदा ना अच्छा जी मैं कैंप लाउणा टोरंटो या कैलिफोर्निया या हरे कैंप लाना 500 संगत होंगी सी उन्होंने मैं बना के सारा कोई रगड़ इकट्ठा ही ले जाना हाँ ते नींबू ते लसन संगत उत्थों गुरुद्वारे कर लेंदी आ वह ले आ बाकी मैं बना के कोई बेचता नहीं ना मैं मेरा ख्याल वा ते जो मेरे माड़ा मोटा
सेवा करने च मेनु शौक आ, सेवा ही करते 40 साल मेनु हो गए आ, मैं आनंद लै रहा। तो कोई गल छोटी मोटी पूछे, सीखन का मेरा फर्ज है, जो कोई गल दसे सेहत बारे मैं बड़े ध्यान न सुन के राजी हूं। पर सारे का निचोड़ मैं कट के, हाँ जी, क्योंकि हम मेरे को निचोड़ क्ढन हरेक बन तरह के बंदे आते हैं कि 600 तो मेरे को साधु आ गया ओरलैंडो, ठीक, तो जिन्हें भी गौरमेंट के दूजे विद्वान जिन्हें भी डॉक्टर वगैरह आते हैं मेरे को, मेरी एक एक जी मैं करदा कैंप लाना फ्राइडे सैटरडे संडे, और 8-10 डॉक्टर भी होंगे जेडे अपने परिवार को लेके आए होंगे। ठीक, तो परमात्मा दया करता उन्होंने, मैं बीमारियां नहीं पूछता, बीमारियां क्या पैरों तो लैके सिर तक राज यही आ, सौखी सीधी तुम कर सकते हैं जी, जी वो एक पत्ते होंगे कहते होंगे गरीब ग्लो होंगी, अगर जो ग्लो थानू मिल जाए वो कंप्यूटर से ऑर्डर देना पैंदा, जे ग्लो विच पा लो तो सोने तो सुहागा आ। ग्लो दे नाल हरेक बीमारी ते बड़ी बड़िया तो भैड़िया बीमारियां जिहड़ियां लोकी कहिंदे इलाज नहीं, उन्हां दा इलाज भी है, क्योंकि अजकल लोकी ग्लो ना इलाज करन लग पए। बिल्कुल, ग्लो नू अजकल तो इन्ना रवाज आ गया कि जिथे महानगर ने चंडीगढ़ दिल्ली वर्गे वह ग्लो नू संजीवनी बूटी करके जानते हैं कि जीवन नू संजीवनी बूटी पहला तो ही आर्ज आ कि क्यों कहिंदे हिंदू मत दे विच चाहे मिथोलॉजी कह लो चाहे सच्चाई कह लो, जो बंदर सेना वगैरह मर गए ओहदे बाद कहिंदे देवत्या ने अमृत छिड़क उपरों बरसाया, जीवन देने वाली बूटी जिहड़ी आ इह ग्लो आ, ग्लो नूं असीं अमृत भी कहिंदे आ, पिछे वैद कहिंदे आ, ते इसे तरह लसण वा, लसण भी जिहड़ा आ जे सोचिया जावे इहदे विच भी क्योंकि 6 रस वा, मिठे खट्टे वगैरह जेडे रस वा ये सानू चाहिए होंगे, उन्हां विचों 5 रस लसन दे विच वा, नहीं हुण मैं दस सानू चेता कोई नहीं है, अच्छा एवं ही कह देवां, ते 5 वा इहदे विच एक दी कमी आ। इसे तरह होगी हरड़, जिहड़ी हरड़ उह भी कहिंदे जे मां ना पेट दा इलाज कर सके हरड़ कर दूगी, ते इसे छोटे छोटे उन्हां दे नुक्ते आ जिहड़े अपने, पर जे असी मोटियां दवाइया इधर उधर कितों मिलना वह कही वह पाप वा, जिनी ताकत इन्हों च वा, जी पैड़ी तो पैड़ी बीमारी जिथे असी देखा भी एक कई नौ तो मैं नहीं लेना चाहता, जी बड़ी भैड़ी बीमारी अजकल चली आ, कोई शरीर कट दिता कुछ, असी अपनी खुराक सौखी जी दे के डॉक्टर जवाब दे के ज देन दे भी ये नहीं हो सकता, हूँ वो बाद भी आह छोटा जा जड़ा असी खाण नू बनाने गुजा, हाँ जी, असी गुजा कहने दवाई तो कहते नहीं, हाँ जी, ये गुजा दे नाल भैड़ी तो भैड़ी बीमारी तो असी बच सकते हैं, जिहड़ी मर्जी भैड़ी बीमारी होवे 5-6 चीजा ही आ नाले भाजी, देसी चीजा, देसी चीजा दे विच दवाई तो कोई भी नहीं है, तुसी भी नाल मत करदे ना जी, दवाई दी बनाउण दे विच करदा, हां जी, हां लंगर पतीले साडे लागे, फिर मैं देख के नाल भैणा लगियां हुंदियां, बीज लगे हुंदे आ, नींबूआं दीआं पेटियां छिल, असीं सारे रल के घोल, होर की की इलाज करदे तुसीं भाई साहिब जी, मैं कब्ज तों बिना होर तुसीं जिदा गोड्यां दर्द की आप जिक्र कर लीए अजकल, क्योंकि इंग्लैंड दे विच इन्हां देशां ठंडे देशां जी गोड्यां दा दर्द खास करके जोड़ां दा दर्द बहुत वड्डी गल हुंदी आ, गोड्यां दर्द की गल भंजी दा करदी बेशक, हाँ जी, आहो ये पूरी मदद मेरी करती, अच्छा जी भाजी, भई असी हाँ जी घट तो घट 10 या 8 नींबू लैके उन्हां दा रसा निचोड़ लईदा, अच्छा जी, ते ओ गर्म पानी दे विच उन्हां नूं पाउणा, हाँ जी, लून पा चंगा ग्रामा का मैं हिसाब नहीं, जी, चंगा लप पानी है लौंगा की अद्धा किलो, हाँ जी, लसन दे असी घट तो घट इत्थे तो बड़े बड़े गठे है, हाँ जी, घट तो घट 8-10 तो पाने, जी जी, वो सारे कट्ठे करके ना गर्म पानी दे विच पा के, हाँ जी, पैर रख लई दे, पैर रख लई दे, जी
ਤੇ ਉਹ ਪਾ ਜਦ ਤੁਸੀਂ ਉਹਨਾਂ ਨੂੰ ਪਾ ਲੈਂਦੇ ਆ ਫਿਰ ਤੁਸੀਂ ਵਿਹਲੇ ਬੈਠੇ ਹੁੰਦੇ ਆ ਹਾਂਜੀ ਕਮ ਸੇ ਕਮ ਤੁਸੀਂ ਘੰਟਾ ਦੋ ਘੰਟੇ ਤਾਂ ਬਹਿਣਾ ਹੀ ਹੈ ਬਹਿਣਾ ਹੈ ਅੱਧਾ ਘੰਟਾ ਅੱਧਾ ਘੰਟਾ ਪਹਿਲਾਂ ਬਹਿ ਜਾਓ ਫਿਰ ਤੁਸੀਂ ਉਹ ਪਾਣੀ ਠੰਡਾ ਹੋ ਜਾਣਾ ਹਾਂਜੀ ਜਾਂ ਪਾਣੀ ਠੰਡਾ ਹੋ ਗਿਆ ਉਹਦੇ ਵਿੱਚ ਹੋਰ ਗਰਮ ਪਾਣੀ ਐਡ ਕਰਾ ਲਓ ਜੀ ਕੋਈ ਨਾ ਕੋਈ ਘਰ ਦੇ ਕਮ ਸੇ ਕਮ ਘੰਟਾ ਕੁ ਬੈਠਣਾ ਚਾਹੀਦਾ ਜੀ ਫਿਰ ਜਦ ਤੁਸੀਂ ਬੈਠੇ ਹੁੰਦੇ ਆ ਆਹ ਜਿਹੜੇ ਗੋਡੇ ਆ ਨਾ ਇਹਨਾਂ ਦੇ ਉੱਤੇ ਤੁਸੀਂ ਹੌਲੀ ਹੌਲੀ ਮਸਾਜ ਕਰੋ ਜੀ ਕਿ ਮਸਾਜ ਕਰਨ ਨਾਲ ਇੱਕ ਤਾਂ ਸਾਡੇ ਉਹ ਥੱਲੇ ਗਰਮ ਪਾਣੀ ਆਏ ਆ ਹਾਂਜੀ ਉਹਦੇ ਨਾਲ ਗਰਮੈਸ਼ ਆਉਂਦੀ ਆ ਹਾਂਜੀ ਤੇ ਦੂਸਰਾ ਜਦ ਤੁਸੀਂ ਉੱਤੋਂ ਹੌਲੀ ਹੌਲੀ ਮਲਦੇ ਆ ਜਿਹੜੇ ਇੱਥੇ ਜੋੜ ਆ ਜਿੱਥੋਂ ਦਰਦ ਹੁੰਦੀ ਆ ਜੋ ਵੀ ਹੁੰਦਾ ਹਨਾ ਜੇ ਕਿਸੇ ਨੇ ਏਦਾਂ ਇਕੱਲਿਆਂ ਨੇ ਬਹਿਣਾ ਤੇਲ ਲਾ ਲੈਣ ਜੇ ਕਿਸੇ ਕਿਸਮ ਦਾ ਤੇਲ ਹੋਵੇ ਕਿਸੇ ਵੀ ਕਿਸਮ ਦਾ ਤੇਲ ਹੋਵੇ ਤੇਲ ਦੀ ਕੋਈ ਫਰਕ ਨਹੀਂ ਜੀ ਤੇ ਤੁਸੀਂ ਹੌਲੀ ਹੌਲੀ ਉਹ ਮਸਾਜ ਕਰੋ ਇਹ ਜੇ ਸੱਚ ਪੁੱਛੋ ਨਾ ਸ਼ਰਤੀ ਲਾ ਜਾ ਮਹੀਨੇ ਦੇ ਵਿੱਚ ਗੋਡੇ ਨਵੇਂ ਪਵਾਉਣੇ ਨਹੀਂ ਪਊਗੇ ਬਿਲਕੁਲ ਠੀਕ ਹੈ ਤੇ ਤੁਸੀਂ ਇਹਦਾ ਕੋਈ ਕਰਾਉਂਦੇ ਪ੍ਰੈਕਟੀਕਲ ਵੀ ਕਰਾਉਂਦੇ ਹੁੰਦੇ ਉਹ ਮੈਂ ਪ੍ਰੈਕਟੀਕਲ ਕਰਾਉਂਗੀ ਜੇ ਗੋਡੇ ਦੇ ਥੱਲਿਓਂ ਚੀਜ਼ ਨਿਕਲਦੀ ਆ ਹਾਂਜੀ ਤੇ ਗੋਡੇ ਲੱਤਾਂ ਸਿੱਧੀਆਂ ਨਹੀਂ ਹੁੰਦੀਆਂ ਹਾਂਜੀ ਉਹ ਫਿਰ ਮੈਂ ਤੁਹਾਨੂੰ ਪੱਟੀ ਬੰਨ ਕੇ ਦਿਖਾਲਦੀ ਹਾਂ ਤੁਸੀਂ ਤਾਂ ਘਰ ਸਾਫੇ ਨਾਲ ਜਾਂ ਕਿਸੇ ਕੱਪੜੇ ਨਾਲ ਮੈਂ ਤਾਂ ਆਪਣੀ ਚੁੰਨੀ ਰੱਖੀ ਹੋਈ ਆ ਕੋਲ ਕਿਉਂਕਿ ਮੈਂ ਕਿਹਾ ਮੈਂ ਹੁਣ ਦਿਖਾਲ ਤਾਂ ਦੇਵਾਂ ਵੀ ਕਿੱਦਾਂ ਇਹ ਕਰਨਾ ਪੈਂਦਾ ਤੁਸੀਂ ਕਰਕੇ ਦਿਖਾਉਣਾ ਚਾਹੁੰਦੇ ਹੋ ਹੁਣ ਮੈਂ ਕਰ ਦਿੰਦੀ ਕਰਕੇ ਦਿਖਾਉ ਚਾਹੁੰਦਾ ਮੈਂ ਕਰ ਦਿੰਦੀ ਕਿਉਂਕਿ ਆਪਾਂ ਜਾਂ ਖੂਨ ਅਟਕੇ ਹੋਵੇ ਜਾਂ ਹਵਾ ਅਟਕੀ ਹੋਵੇ ਹਵਾ ਅਟਕੀ ਹੋਵੇ ਕੋਈ ਚੀਜ਼ ਵੀ ਹੋਵੇ ਕਿਉਂਕਿ ਹਵਾ ਜਿਹੜੀ ਹੁੰਦੀ ਉਹ ਕਹਿੰਦੇ ਹਵਾ ਭਰ ਜਾਂਦੀ ਹੁਣ ਆਪਾਂ ਰੀਂਹ ਦੀ ਦਰਦ ਵੀ ਕਰਦੇ ਨੇ ਕਈ ਹਵਾ ਹਾਂ ਅਸੀਂ ਉਹਦੇ ਬਾਰੇ ਵੀ ਅਸੀਂ ਕਰਦੇ ਹੁੰਦੇ ਆ ਪਰ ਇੱਥੇ ਕਰਨ ਦੀ ਲੋੜ ਨਹੀਂ ਅਸੀਂ ਮੜ ਜਾ ਟੱਕ ਲਾ ਕੇ ਹਵਾ ਕੱਢ ਦੇ ਦੀ ਆ ਬੜੇ ਤੋਂ ਬੜੇ ਲੱਤਾਂ ਖੜੀਆਂ ਲੱਕ ਤੋਂ ਲੈ ਕੇ ਇਹ ਆ ਜਿਹੜੀ ਮੇਰਾ ਹੈਗਾ ਇੱਥੇ ਲਾਡਰ ਫਾਇਆ ਗੋਡੇ ਦੇ ਥੋੜੇ ਉਤਲੇ ਬੰਨੇ ਗੋਡੇ ਦੇ ਉਤਲਾ ਪਾਸਾ ਉਤਲੇ ਬੰਨੇ ਬੰਨ ਲਿਆ ਹਾਂਜੀ ਉਤਲੇ ਪਾਸੇ ਇੱਕ ਗੇੜਾ ਦਿੱਤਾ ਹਾਂਜੀ ਤੇ ਦੂਜਾ ਗੇੜਾ ਮੈਂ ਦਿੱਤਾ ਚੱਪਣੀ ਦੇ ਉੱਤੋਂ ਦੀ ਚੱਪਣੀ ਦੇ ਉੱਤੋਂ ਦੀ ਦਿੱਤਾ ਠੀਕ ਹਾਂ ਇਹ ਚੱਪਣੀ ਦੇ ਪਹਿਲਾ ਗੇੜਾ ਗੋਡੇ ਦੇ ਉੱਤੋਂ ਦੀ ਦੂਜਾ ਚੱਪਣੀ ਦੇ ਉੱਤੋਂ ਦੀ ਹਾਂਜੀ ਤੇ ਤੀਜਾ ਚੱਪਣੀ ਦੇ ਥੱਲੇ ਨਾਲ ਦੀ ਤਾਂ ਕਿ ਗੋਡਾ ਪੂਰਾ ਥੱਲੇ ਉੱਤੋਂ ਕਵਰ ਹੋ ਜਾਵੇ ਬਿਲਕੁਲ ਹਨਾ ਥੱਲੇ ਉੱਤੋਂ ਕਵਰ ਹੋ ਜਾਵੇ ਹਾਂ ਹਲ ਤਣ ਹੋ ਗਿਆ ਕਵਰ ਹੋ ਗਿਆ ਹੁਣ ਇਹਨੂੰ ਨਾ ਉਹ ਕੱਪੜੇ ਨੂੰ ਬਟਾ ਦੇ ਲੈਣਾ ਅੱਛਾ ਜੀ ਕੱਪੜੇ ਨੂੰ ਬਟਾ ਦੇ ਕੇ ਹਾਂਜੀ ਤੇ ਫਿਰ ਤੁਸੀਂ ਇਹਨੂੰ ਹੁਣ ਗੋਡੇ ਨੂੰ ਹੁਣ ਮੈਨੂੰ ਉੱਠਣਾ ਪੈਣਾ ਕੋਈ ਗੱਲ ਨਹੀਂ ਤੁਸੀਂ ਉੱਠ ਲਓ ਇਹ ਆ ਦੇਖੋ ਇਹ ਹੁਣ ਮੈਂ ਖੜੀ ਹੋ ਗਈ ਹਾਂਜੀ ਹਾਂਜੀ ਮੈਂ ਖੜ ਗਈ ਹਾਂਜੀ ਤੇ ਹੁਣ ਮੇਰੇ ਉਹ ਗੋਡੇ ਦੇ ਜਿਹੜੇ ਪਿਛਲਾ ਪਾਸਾ ਆ ਨਾ ਗੋਡੇ ਦਾ ਹਾਂਜੀ ਉਹ ਤਾਂ ਹੁਣ ਕੁੱਟਿਆ ਗਿਆ ਕੁੱਟਿਆ ਗਿਆ ਹਾਂਜੀ ਤੇ ਤੁਸੀਂ ਇੰਨਾ ਕੁ ਕੁੱਟ ਸਕਦੇ ਜਿੰਨਾ ਕੁ ਤੁਸੀਂ ਚੱਲ ਸਕੋ ਬਿਲਕੁਲ ਠੀਕ ਹੈ ਫਿਰ ਤੁਸੀਂ ਹੌਲੀ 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 ਜਿੱਥੇ ਤੱਕ ਜਾ ਸਕਦੇ ਹੋ ਉੱਥੇ ਜਾ ਕੇ ਬੈਠ ਜਾਣਾ ਉੱਥੇ ਜਾ ਕੇ ਤੁਸੀਂ ਉੱਥੇ ਜਾ ਕੇ ਬਹਿ ਜਾਓ ਜੀ ਹਾਂ ਤੇ ਕਿਉਂਕਿ ਮੈਂ ਤਾਂ ਹੁਣ ਧੁਰ ਤੱਕ ਜਾ ਸਕਦੀ ਕਈ ਵੀਰ ਨਹੀਂ ਜਾ ਸਕਦੇ ਨਹੀਂ ਬਿਲਕੁਲ ਬਿਲਕੁਲ ਠੀਕ ਹੈ ਵੀਰ ਭੈਣਾ ਸਾਰਿਆਂ ਲਈ ਇੱਕੋ ਇਲਾਜ ਵਾ ਠੀਕ ਹੈ ਫਿਰ ਤੁਸੀਂ ਇਹ ਖੜੇ ਹੋ ਜਾਓ ਜੀ ਤਿੰਨ ਵਾਰੀ ਕਰੋ ਗਾਹ ਨੂੰ ਅੱਛਾ ਜੀ ਹਾਂਜੀ ਤਿੰਨ ਵਾਰੀ ਹਾਂਜੀ ਬਿਲਕੁਲ ਠੀਕ ਹਾਂਜੀ ਤਿੰਨ ਵਾਰੀ ਹੋ ਜਾਣਾ ਠੀਕ ਇਹ ਪੂਰਾ ਇੱਥੇ ਐਨ ਤਣ ਗਿਆ ਭਾਜੀ ਬਿਲਕੁਲ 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 ਇਹਦਾ ਕੋਈ ਪਿੱਛੇ ਇਲਾਜ ਨਹੀਂ ਦੱਸਦਾ ਨਾ ਹੁੰਦਾ ਨਾ ਕਰ ਹੁੰਦਾ ਜੇ ਚੱਪਣੀ ਲਾ ਦੋ ਉੱਤੋਂ ਹਾਂਜੀ ਲੋਹੇ ਦੀ ਪਾ ਦੋ ਉਹ ਚੱਪਣੀ ਇਕੱਲੀ ਕੀ ਕਰੂਗੀ ਹਾਂਜੀ ਆਹ ਦੇਖੋ ਗਰੀਸ ਮੁੱਕ ਗਈ ਉਹ ਮੁੱਕ ਗਈ ਆਹ ਲਓ ਗਰੀਸ ਮੁੱਕ ਗਈ ਅੱਛਾ ਇਹ ਤਿੰਨ ਵਾਰੀ ਇਦਾਂ ਕਰਨਾ ਤੁਸੀਂ ਤਿੰਨ ਵਾਰੀ ਤੁਸੀਂ ਸਵੇਰੇ ਹਾਂਜੀ ਦੁਪਹਿਰੇ ਹਾਂਜੀ ਸ਼ਾਮ ਨੂੰ ਤਿੰਨ ਵਾਰੀ ਕਰਨਾ ਹਾਂਜੀ ਭਾਜੀ ਗੋਡੇ ਹਟ ਜਾਂਦੇ ਆ ਇਹ ਕਿੰਨਾ ਚਿਰ ਕਰਦੇ ਰਹਿਣਾ ਉਹ ਗੱਲ ਸੁਣੋ ਕੋਈ ਮੁੱਲ ਲੱਗਦਾ ਪਾਣੀ ਜਰੂਰ ਰੱਖਣਾ ਪਾਣੀ ਚ ਜਰੂਰ ਰੱਖਣੇ ਆ ਇਹ ਪਾਣੀ ਤੋਂ ਬਾਅਦ ਚ ਕਰਨਾ ਪਹਿਲਾਂ ਤੁਸੀਂ ਪਾਣੀ ਚ ਵੀ ਰੱਖ ਲੋ ਪਹਿਲਾਂ ਪਾਣੀ ਚ ਰੱਖਣਾ ਉਦੋਂ ਬਾਅਦ ਫਿਰ ਇਹ ਐਕਸਰਸਾਈਜ਼ ਕਰਨੀ ਆ ਫਿਰ ਤੁਸੀਂ ਉਹ ਗੋਡੇ ਦੇ ਤੁਹਾਡੇ ਗੋਡੇ ਠੀਕ ਹੋ ਜਾਣੇ ਭਾਜੀ ਪੌੜੇ ਨਹੀਂ ਪੈਣੇ ਅੱਛਾ ਖੜੀ ਹੋ ਕੇ ਦੱਸ ਦਿਓ ਜੇ ਗੋਡੇ ਠੀਕ ਹੋ ਜਾਣਗੇ ਤੇ ਫਿਰ ਬੰਦਾ ਤੁਰਨ ਫਿਰਨ ਜੋਗਾ ਹੋ ਜਾਏ ਤੇ ਮੇਰੇ ਹਾਲ ਬਾਕੀ ਸਾਰੀ ਤੰਦਰੁਸਤੀ ਆ ਜਾਏ ਆਮ ਤੌਰ ਤੇ ਆਖਿਆ ਜਾਂਦਾ ਬੰਦਾ ਗੋਡਿਆਂ ਤੇ ਗਿੱਟਿਆਂ ਤੋਂ ਹੀ ਬੁੱਢਾ ਹੁੰਦਾ ਪਰ ਜੇ ਕਦੇ ਐਕਸਰਸਾਈਜ਼ ਕਰ ਲਈ ਜਾਵੇ ਫਿਰ ਹੋਰ ਕੋਣ ਗੋਡਿਆਂ ਦੀ ਐਕਸਰਸਾਈਜ਼ ਦਾ ਹਾਂਜੀ ਹਾਂਜੀ ਇਹ ਤੁਸੀਂ ਹੌਲੀ ਹੌਲੀ ਲੰਬੇ ਸਾਹ ਲੈਣੇ ਆ ਹਾਂਜੀ ਤੁਸੀਂ ਹੌਲੀ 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 ਹਨਾ ਸਾਹ ਲੈਂਦੇ ਹੌਲੀ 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 ਗੋਡੇ ਮੇਰੇ ਆਕੜੇ ਹੋਏ ਬਿਲਕੁਲ ਸਿੱਧੀਆਂ ਲੱਤਾਂ ਹਾਂਜੀ ਕਰਦੇ ਹੌਲੀ ਹੌਲੀ ਤੁਸੀਂ ਧਰਤੀ ਤੇ ਹੱਥ ਲਾ ਲੈ ਜੀ ਥੋੜਾ ਚਿਰ ਰੁਕੋ ਹਾਂਜੀ ਥੋੜੇ ਜਿਹਾ ਇੱਥੇ ਸਾਹ ਲੈ ਲਓ ਹਾਂਜੀ ਸਾਹ ਲੈ ਕੇ ਫਿਰ ਤੁਸੀਂ ਉੱਠ ਖੜੋ ਆਹ ਜਿਹੜੀ ਪਿਛਲੀਆਂ ਨਾੜਾਂ ਉਹ ਵੀ ਖਿੱਚੀ ਇਹਨਾਂ ਦਾ ਕੋਈ ਇਲਾਜ ਨਹੀਂ ਹੋਰ ਇਹ ਤਣੀਆਂ ਜਾਂਦੀਆਂ ਹਾਂਜੀ ਜਿੰਨੇ ਕਿ ਤੁਸੀਂ ਕਰ ਸਕਦੇ ਜਿੱਥੇ ਤੱਕ ਜਾ ਸਕਦਾ ਰੋਜ਼ ਜਾ ਸਕਦੇ ਜਾਓ ਉੱਥੇ ਤੱਕ ਤੁਸੀਂ ਜਾਓ ਭਾਜੀ ਤੁਹਾਡੀ ਉਮਰ ਕਿੰਨੀ ਹੈ ਤੁਹਾਡੀ ਉਮਰ ਕਿੰਨੀ ਹੈ ਇਹ 73 ਸਾਲ ਬੜੀ 73 ਸਾਲ 73 ਸਾਲ ਦੇ ਹੋ ਹਾਂਜੀ
73 ਸਾਲ ਦੀ ਉਮਰ ਚ ਪੂਰੀ ਐਕਸਰਸਾਈਜ਼ ਕਰਕੇ ਦਿਖਾ ਰਹੇ ਹੋ, ਉਹ ਵੀ ਜਿਹੜੀ ਉਹ ਬੜੀ ਔਖੀ ਐਕਸਰਸਾਈਜ਼ ਆ, ਬਸ ਉਹ ਜਿਹੜੀ ਸਕੂਟਰ ਹੈਬਿਟ ਹੋ ਜਾਂਦੀ ਹੈ। ਹਾਂ, ਗੁਰੂ ਦੀ ਕਿਰਪਾ, ਗੁਰੂ ਦੀ ਕਿਰਪਾ ਕਰਨੀ ਚਾਹੀਦੀ ਹੈ। ਨਾਲ ਤੰਦਰੁਸਤੀ, ਜਦੋਂ ਸੈੱਲਾਂ ਦਾ ਜਿੱਦਾਂ ਕਿਹਾ ਕਿ 125 ਟ੍ਰਿਲੀਅਨ ਸੈੱਲ ਨੇ ਇਸ ਦੇ ਵਿੱਚ, ਜਦੋਂ ਸੈੱਲਾਂ ਦਾ ਖਿਆਲ ਰੱਖਿਆ ਜਾਵੇਗਾ ਔਰ ਕਬਜ਼ ਤੋਂ ਬਚਿਆ ਜਾਵੇ, ਹਾਜ਼ਮਾ ਦਰੁਸਤ ਰਹੇ ਤਾਂ ਬੰਦਾ ਮੋਟਾ ਹੁੰਦਾ ਹੀ। ਇੱਕ ਗੱਲ ਹੋਰ, ਜਦ ਤੁਸੀਂ ਹਾਜ਼ਮਾ ਦਰੁਸਤ ਰੱਖਦੇ ਆ, ਅਲਵੈਰਾ ਕੱਟ ਕੇ ਜ਼ਰੂਰ ਪੀਸ ਖਾਓ, ਗਰੀਸ ਗੋਡਿਆਂ ਨੂੰ ਆਪੇ ਹੀ ਆ ਜਾਂਦੀ ਆ। ਕੋਈ ਚੀਜ਼ ਮੁੱਕਦੀ, ਸਾਡੇ ਬਜ਼ੁਰਗਾਂ ਦੀ ਤਾਂ ਮੁੱਕੀ ਨਹੀਂ, ਸਾਡੀ ਕਿੱਥੋਂ ਮੁੱਕ ਜੂਗੀ? ਹਾਂਜੀ, ਕਿਸੇ ਦੀ ਨਹੀਂ ਮੁੱਕਦੀ। ਜਾਈ ਜੇ ਡਰਵਾ ਤਾਂ ਅਲੋਵੈਰਾ ਜਿਹੜੀ ਹੁੰਦੀ ਹੈ ਨਾ, ਕੁਆਰ, ਕੁਆਰ ਗੰਦਲਾ ਪਾ, ਉਹਦਾ ਜੂਸ ਖਰੀਦਣਾ ਨਹੀਂ। ਹਾਂਜੀ, ਇੱਕ ਹੁਣ ਮੇਰਾ ਦੋਸਤ ਹੈਗਾ, ਉਹ 1200 ਬੰਦਾ ਉਹਦੇ ਸ਼ਿਫਟ 'ਚ ਕੰਮ ਕਰਦਾ, ਉਹਦੇ ਗੁੜ ਖਰਾਬ ਹੋ ਗਿਆ ਤਾਂ ਹੁਣ ਫਿਰ ਵਾਹਿਗੁਰੂ ਨੂੰ ਪ੍ਰੇ ਕੀਤੀ, ਸਰਦਾਰ ਸੀਗਾ, ਉਹ ਕਹਿੰਦਾ ਮੈਂ ਮਾਲਕੋ ਗਰੀਬਾਂ ਦੀ ਮੈਂ ਮਦਦ ਕਰਦਾ, ਮੈਂ ਰਹਿ ਗਿਆ। ਉਹਨੂੰ ਸੁਪਨਾ ਆਇਆ ਕਿ ਇੱਕ ਅਲੋਵੇਰਾ ਇਹਦਾ ਛਿੱਲ ਕੇ ਨਾ ਜੂਸ, ਉਹਦਾ ਗੁੱਦਾ ਕੱਢ ਕੇ ਖਾ ਲਿਆ ਕਰ। ਉਹ ਖਾਣ ਲੱਗ ਪਿਆ, ਮੋਟਾਪਾ ਵੀ ਗਿਆ, ਗੋਡੇ ਵੀ ਠੀਕ ਹੋ ਗਏ, ਐਨ ਫਿਰਦਾ ਦੱਸਦਾ ਵੀ ਪੂਰੀ ਹੈ। 1200 ਬੰਦਾ ਸ਼ਿਫਟ ਤੇ ਕੰਮ ਕਰਦੇ ਸਾ, ਦਿੱਲੀ ਦੇ ਆ ਉਹ ਸਰਦਾਰ ਆਪਣੇ, ਤੇ ਮੇਰੇ ਘਰ 90-92 ਸਾਲ ਦੀ ਉਮਰ ਹੋਊਗੀ ਤੇ ਐਸ਼ ਨਾ ਫਿਰਦਾ। ਅੱਛਾ, ਜਦੋਂ ਇਹ ਜੋੜਾਂ ਦੇ ਨਾਲ ਹੀ ਜੁੜਦੀ ਇੱਕ ਗੱਲ ਹੋਰ ਹੈ, ਗੋਡਿਆਂ ਦੇ ਨਾਲ ਹੀ ਜੁੜਦੀ, ਕਈ ਬੰਦਿਆਂ ਦੀਆਂ ਬੁਢਾਪੇ 'ਚ ਜਾ ਕੇ ਲੱਤਾਂ ਵਿੰਗੀਆਂ ਹੋਣੀਆਂ ਸ਼ੁਰੂ ਹੋ ਜਾਂਦੀਆਂ। ਲੱਤਾਂ ਵਿੰਗੀਆਂ ਦਾ ਕੋਈ ਇਲਾਜ ਨਹੀਂ, ਉਹਦਾ ਇਲਾਜ ਹੈਗਾ ਭਾਜੀ? ਹਾਂਜੀ, ਮੈਂ ਦੱਸਦੀ ਹਾਂ। ਹਾਂਜੀ, ਅੱਛਾ, ਹੁਣ ਮੇਰੇ ਕੋਲ ਪਤਲਾ ਕੱਪੜਾ ਹੋਣਾ ਚਾਹੀਦਾ ਵੈਸੇ ਤਾਂ, ਹੁਣ ਮੈਂ ਤੁਹਾਨੂੰ ਆਪਣੀ ਚੁੰਨੀ ਨਾਲੇ ਦੱਸ ਦਿੰਦੀ ਕਰਕੇ। ਇਹ ਜਦ ਤੁਸੀਂ ਬੈਠੇ ਹੁੰਦੇ ਆ, ਹਾਂਜੀ ਇੱਥੇ ਰੱਖ ਲਈ, ਹਾਂਜੀ ਹਾਂਜੀ, ਲੋਕਾਂ ਨੂੰ ਪਤਾ ਲੱਗੇ, ਜਦ ਤੁਸੀਂ ਬੈਠੇ ਹੁੰਦੇ ਆ, ਹਾਂਜੀ, ਇਹ ਇੱਥੋਂ ਗੋਡਿਆਂ ਤੋਂ ਥੱਲਿਓ, ਇੱਥੋਂ ਕੋ ਪਿੰਨੀਆਂ ਪਰੇ ਨੂੰ ਜਾਂਦੀਆਂ, ਬਿਲਕੁਲ ਇੱਥੋਂ ਜਾਂਦੀਆਂ, ਇੱਥੋਂ ਜਾਂਦੀਆਂ, ਬਿਲਕੁਲ। ਇਹ ਇਹਨੂੰ ਤੁਸੀਂ ਨਾ ਚੰਗੀ ਤਰ੍ਹਾਂ ਇੱਥੋਂ ਆ ਲਓ, ਘੁੱਟ ਕੇ ਲਓ ਬੰਨ, ਆਪਾਂ ਬੈਠੇ ਗੱਲਾਂ ਬਾਤਾਂ ਕਰਦੇ, ਲੱਤਾਂ ਤਾਂ ਕਿਤੇ ਨਹੀਂ ਚੱਲੀਆਂ, ਬਿਲਕੁਲ, ਇਹ ਤਾਂ ਇੱਥੇ ਹੀ ਰਹਿਣੀਆਂ। ਆਹ ਦੇਖੋ, ਜਾਂ ਮੰਜੇ ਤੇ ਲੰਮੇ ਪਏ ਆ ਤਾਂ ਵੀ, ਜਾਂ ਗੱਡੀ ਦੇ ਵਿੱਚ ਇੱਕ ਡਰਾਈਵਰ ਨੂੰ ਛੱਡ ਕੇ ਦੂਜੇ ਪਾਸੇ ਬੈਠੇ ਆ, ਉੱਥੋਂ ਇੱਥੋਂ ਬੰਨ ਲਓ, ਇਹ ਆ ਇਕੱਠੀਆਂ ਇੱਥੋਂ ਆ। ਮੈਂ ਗੰਢ ਬੰਨ ਦਿੱਤੀ, ਮੈਂ ਤੁਹਾਡੇ ਕੋਲ ਬੈਠੀ ਗੱਲਾਂ ਕਰਦੀ ਆ, ਇਹ ਦੁੱਖ ਤਾਂ ਕੋਈ ਨਹੀਂ। ਹਾਂਜੀ, ਮਹੀਨੇ ਦੇ ਵਿੱਚ ਜਿਹੜਾ ਲੰਘ ਮਾਰ ਕੇ ਤੁਰਨਾ ਜਾਂ ਉਹ ਬਿਲ ਪੈਂਦੀ ਆ, ਉਹ ਮਹੀਨੇ ਵਿੱਚ ਬਿਲਕੁਲ ਠੀਕ ਹੋ ਜਾਂਦੀ ਆ। ਜਿੱਦਾਂ ਬੰਨ ਕੇ ਬੈਠਾ, ਕਿੰਨੇ ਘੰਟੇ ਗਾੜੀ ਬੰਨ ਕੇ ਬੈਠਣਾ? ਯਾਰ ਟਾਈਮ ਮਿਲੇ, ਮੇਰਾ ਕੰਮ ਹੁਣ ਕੰਪਿਊਟਰ ਦੇ ਉੱਤੇ, ਮੈਂ 3-4 ਘੰਟੇ ਕੰਪਿਊਟਰ ਤੇ ਕੰਮ ਕਰਨਾ ਹੈਗਾ, ਤੁਹਾਨੂੰ ਤਾਂ ਬੰਨੇ ਹੀ ਦੇਣਾ ਫਿਰ, ਤੁਹਾਨੂੰ ਤਾਂ ਬੰਨੇ ਤੁਸੀਂ ਲੈਣਾ ਨਹੀਂ ਫਿਰ, ਨਾਲੇ ਆਨੰਦ ਆਉਂਦਾ, ਨਾਲੇ ਆਨੰਦ ਆਉਂਦਾ ਸਕਦਾ ਨਹੀਂ, ਬੰਨੀਆਂ ਨੂੰ ਫਾਇਦਾ ਹੋ ਜਾਂਦਾ, ਆਸਰਾ ਹੋ ਜਾਂਦਾ, ਇੱਥੋਂ ਬੰਨ ਲਓ, ਇੱਥੋਂ ਬੰਨ ਲਓ, ਜਾਣੀ ਇਕੱਠੇ ਆ। ਇਹ ਇਹ ਹੌਲੀ ਹੌਲੀ ਸਾਡੇ ਉੱਤੋਂ ਲੱਕ ਤੋਂ ਜੋੜ ਤਾਂ ਪਰੇ ਪਰੇ ਨਹੀਂ ਹੁੰਦੇ, ਥੱਲੇ ਲੱਤਾਂ ਹੀ ਪਰੇ ਪਰੇ ਹੁੰਦੀਆਂ। ਇਹ ਸਾਨੂੰ ਥੋੜ੍ਹੀ ਜਿਹਾ ਤੁਰਨਾ ਵੀ ਧਿਆਨ ਨਾਲ ਚਾਹੀਦਾ, ਅਸੀਂ ਤੁਰ ਨਹੀਂ ਸਕਦੇ ਕਿਉਂਕਿ ਉਹ ਸਾਡੇ ਬਲਦਤਾਂ ਬੈਲਡਿੰਗਾਂ ਹੋ ਗਈਆਂ, ਉਹ ਜਦ ਇਕੱਠੀਆਂ ਹੋ ਜਾਂਦੀਆਂ ਤੁਸੀਂ ਆਰਾਮ ਨਾਲ ਤੁਰ। ਬੈਠਣ ਲੱਗਿਆ ਵੀ ਬੜਾ, ਕਈ ਲੱਤਾਂ ਚੌੜੀਆਂ ਕਰਕੇ ਬੈਠਦੇ, ਉਹਦੇ ਲੱਤਾਂ ਡਿੱਗੀਆਂ ਹੋ ਜਾਂਦੀਆਂ, ਉਹ ਬੰਦਾ ਵੀ ਬੜਿਆ ਬੰਦਾ, ਉਹ ਬਹੁਤ ਫਰਕ ਆ। ਹਾਂਜੀ, ਉਹ ਵੀ ਬੈਠਣ ਦਾ, ਤੁਸੀਂ ਬੈਠਦੇ ਕਿੱਦਾਂ, ਉੱਠਦੇ ਕਿੱਦਾਂ, ਤੁਰਦੇ ਕਿੱਦਾਂ, ਇਹ ਖੜੇ ਕਿੱਦਾਂ ਹੁੰਦੇ, ਇਹਨਾਂ ਸਾਰੀਆਂ ਗੱਲਾਂ ਦਾ ਤੁਹਾਡੇ ਸਰੀਰ 'ਤੇ ਫਰਕ ਪੈਂਦਾ। ਔਰ ਨਾਲ ਜੜੀ ਬੂਟਿਆਂ ਦੀ ਗੱਲ, ਇੱਕ ਆਮ ਇੱਥੇ ਇੰਗਲੈਂਡ 'ਚ ਗੱਲ ਕਹੀ ਜਾਂਦੀ, ਮੈਂ ਤੁਹਾਨੂੰ ਤਾਂ ਤੁਹਾਨੂੰ ਕਾਪੀ ਬਿਮਾਰੀ ਦੀ ਗੱਲ ਕਰ ਲੱਗ ਪਿਆ, ਕਿ ਛੋਟੇ ਬੱਚੇ ਬਿਸਤਰੇ 'ਚ ਪਿਸ਼ਾਬ ਕਰ ਦਿੰਦੇ ਆ, ਤੇ ਉਹਦਾ ਜੜੀ ਬੂਟਿਆਂ ਦਾ ਇਲਾਜ ਕਹਿੰਦੇ ਬਹੁਤ ਸ਼ਾਨਦਾਰ ਹੋਇਆ ਕਰਦਾ ਸੀ, ਉਹ ਕੋਈ ਹੈ ਕੋਈ ਸੌਖਾ ਔਰ ਸਿੱਧਾ ਇਲਾਜ? ਹਾਂਜੀ, ਤੇ ਇਹ ਜਿਹੜੇ ਬੱਚੇ ਕਰਦੇ ਆ ਨਾ ਬਿਸਤਰਿਆਂ 'ਚ ਜਾਂ ਬਜ਼ੁਰਗ, ਹਾਂਜੀ ਕੋਈ ਵੀ ਹੋਵੇ, ਬਹੁਤ ਮਾੜਾ ਹਾਲ ਹੈ। ਇਹ ਜਿਹੜਾ ਦਹੀਂ ਆ, ਇਹਦੇ ਵਿੱਚ 2 ਚਮਚੇ ਆਪਣੇ ਜਿਹੜੇ ਤਿਲ ਆ ਰਗੜ ਕੇ, ਕੋਈ ਕਾਲੇ ਹੋਣ, ਚਿੱਟੇ ਹੋਣ, ਕੋਈ ਹੋਣ, 2 ਚਮਚੇ ਰਗੜ ਕੇ ਉਹਦੇ ਦਹੀਂ 'ਚ ਪਾ ਕੇ ਰਲਾ ਕੇ ਖਾ ਲਓ, ਤੇ ਉਹ ਆਦਤ ਹਟ ਜਾਂਦੀ ਆ। ਕਦੋਂ ਖਾਣੇ? ਨਿਰਣੇ ਕਾਲ ਜੀ ਜਾਂ ਸ਼ਾਮ? ਨਹੀਂ ਨਹੀਂ, ਕੋਈ ਟਾਈਮ ਵੀ ਹੋਇਆ ਤੇ ਵਾਲਿਆਂ ਨੂੰ ਖਾ ਲਓ। ਖੁਰਾਕ ਸਾਡੀਆਂ ਸਾਰੀਆਂ ਦਵਾਈ, ਸਾਡਾ ਅਸੀਂ ਨਹੀਂ ਕਰਦੇ ਕਿਸੇ ਦੀ, ਜਿੰਨੀਆਂ ਵੀ ਗੱਲਾਂ ਅਸੀਂ ਕਰਾਂਗੇ ਉਹ ਦਵਾਈ ਖੁਰਾਕ ਦੀ, ਜਿਵੇਂ ਉਹ ਕੇਸਰ ਕਿਹਾ, ਫਲਾਨਾ ਕਿਹਾ, ਜਿਹੜੇ ਔਲੇ ਕਹੇ, ਇਹ ਖੁਰਾਕ ਆ ਸਾਡੀ, ਇਹਨਾਂ ਚੀਜ਼ਾਂ ਦੇ ਗੁਣ ਆ, ਫਾਇਦਾ ਆ, ਭਾਵੇਂ ਕਾਲੀ ਜੀਰੀ ਆ ਰਿਹਾ, ਫਾਇਦੇ ਫਾਇਦੇ। ਤੁਸੀਂ ਮੋਟੇ ਬੰਦੇ ਦਾ ਇਲਾਜ ਦੱਸਤਾ ਵੀ ਕਬਜ਼ ਹੋਊਗੀ ਤੇ ਉਹਨੂੰ ਕਦੇ ਕਿੰਨਾ ਮਰਜ਼ੀ ਵਜਨ ਵਾ ਉਹ ਤਾਂ ਠੀਕ ਹੋ ਜਾਊਗਾ, ਉਹ ਬਿਲਕੁਲ ਠੀਕ। ਕਈ ਬੰਦੇ ਬੁਨਿਆਦੀ ਤੌਰ ਤੇ ਕਮਜ਼ੋਰ ਹੁੰਦੇ, ਪਤਲੇ ਹੁੰਦੇ ਆ, ਹਾਂਜੀ, ਕਮਜ਼ੋਰ ਬੰਦਿਆਂ ਦਾ ਕੀ ਇਲਾਜ ਆ? ਉਹਨਾਂ ਲਈ ਤਾਂ ਇਲਾਜ ਬਹੁਤ ਵਧੀਆ, ਬਹੁਤ ਹੀ ਵਧੀਆ, ਹਰੇਕ ਲਈ ਵੀ, ਬਾਕੀ ਵੀ ਤੁਸੀਂ ਵੀਰ ਜੇ ਦਿਮਾਗੀ ਕੰਮ ਕਰਦੇ ਆ, ਹਾਂਜੀ, ਉਹਨਾਂ ਨੂੰ ਇਹ ਚਾਹੀਦਾ, ਬਦਾਮ, ਅਖਰੋਟ, ਚਾਰੇ ਮਗਜ਼। ਅੱਛਾ ਜੀ, ਬਦਾਮ, ਅਖਰੋਟ, ਚਾਰੇ ਮਗਜ਼, ਤਿਲ,
ਤੇ ਸੁੰਡ ਅਲਸੀ ਪਿਸਤਾ ਜੋ ਵੀ ਆ ਇਸਬਗੋਲ ਸੂਰਜਮੁਖੀ ਦੇ ਬੀ ਸੂਰਜਮੁਖੀ ਦੇ ਬੀ ਔਰ ਕੱਦੂਆਂ ਦੇ ਬੀ ਪੰਪਕਿਨ ਕੱਦੂਆਂ ਦੇ ਬੀ ਹੋ ਜਾਂਦੇ ਆ ਇੱਕ ਬ੍ਰਾਜ਼ੀਲ ਨਟ ਹੁੰਦੇ ਆ ਬ੍ਰਾਜ਼ੀਲੀਅਨ ਨਟ ਹਾਂ ਬ੍ਰਾਜ਼ੀਲੀਅਨ ਨਟ ਇੱਕ ਪੀਕਾਨ ਹੁੰਦੇ ਆ ਜੀ ਇਹ 16-17 ਚੀਜ਼ਾਂ ਆ ਯਾਨੀ ਜਿਹੜੇ ਵੀ ਤੁਹਾਨੂੰ ਮਿਲ ਜਾਣ ਜਿਹੜੇ ਵੀ ਤੁਹਾਨੂੰ ਮੇਵੇ ਇਹ ਸੁੱਕੇ ਮੇਵੇ ਵਿੱਚ ਠੂਠੀ ਠਾਠੀ ਸਾਰਾ ਕੁਝ ਜਿਹੜੇ ਆ ਜਾਣ ਦੇਖੋ ਨਾ ਠੂਠੀ ਵਾਲਿਆ ਜੇ ਕਿਸੇ ਨੂੰ ਚੇਤਾ ਭੁੱਲਦਾ ਸਿਆਣਿਆਂ ਨੂੰ ਇਹ ਯਾਦ ਰੱਖੋ ਜੇ ਕਿਸੇ ਨੂੰ ਚੇਤਾ ਭੁੱਲ ਜਾਂਦਾ ਸਿਆਣੇ ਹੋ ਗਏ ਕੁਛ ਵੀ ਤਾਂ ਠੂਠੀ ਦਾ ਟੁਕੜਾ ਖਾ ਲਓ ਜਾਂ ਰਗੜੀ ਠੂਠੀ ਦੇ 2 ਚਮਚੇ ਖਾ ਲਓ ਤੇ ਚੇਤਾ ਨਾ ਭੁੱਲੂਗਾ ਇਹਦੇ ਵਿੱਚ ਠੂਠੀ ਪਾਉਣੀ ਆ चेता नहीं भुलदा अच्छा 2 चमचे जो खान लग पवे चेता कदे नहीं भुलूगा हुण क्या करना ये चीजा सारिया रगड़ के पीस के जेड़े भी मेवे थोन चंगे लगते आ सुके ये नहीं भी आ पाओ आओ पाओ 16-17 चाहिए आ क्योंकि किसी च कोई वैबरेशन है किसी च कोई विटामिन है किसी च कोई विटामिन वा ये सारिया विटामिन असी इकट्ठा कर लिया जिहड़ी शरीर च कमी आ उहनू सारिया नू कढ के साडे इन्हां दा जिस वेले इन्हां दे असी पाउडर बना लिया पहलां सुन लो पाउडर बनाने दे बाद असी इन्हां नू शहद दे नाल जे तां रखना डब्बे च पा के एक पाउडर दो एक चमचा 2 चमचे असी चाह च जां दुध च पाउणे आ उदां वी पा सकदे आ जे सियाला आ गया पिन्नियां बनाउणियां तां शहद दे नाल बट लैणियां उहनू अग दे नेड़े नहीं लैके जाणा आटा वी नहीं पाउणा आटा नहीं पाउणा अग दे नेड़े नहीं जाणा सारे इकट्ठे कर लैणे आ इह सारे इकट्ठे कर लैणे आ अच्छा शहद दे नाल इकट्ठे कर लैणे आ उहनां ते माड़ा जिहा बेमलूमी जिहा ठीक ठीक शहद ने कट्ठे कर लेने आ उहदे बाद जिहड़ा आ कोकोनट दे ओह रगड़िया मिलदा ना आहो उहदे नाल लपेट लेना ताली ताली च खिलार लेना तो लपेट देना नाले बड़ी बहुत सोहनी गजा शौक ना बच्चे भी खांदे बंदे भी खांदे आ कमजोरियां दूर दिमाग लई जरूर इह फिर भाजी बुड्ढे कित्थों होणा जा बुढ़ापा तां है नहीं मैं देखी बुढ़ापा कित्थों आऊगा असीं माइयां देखियां 122 साल दियां 20 साल दियां इहदी मामी होई आ मेरे भरा दी सस होई आ ओह उह तक 120 साल दी सवेरे मत्था टेक के आई गुरुद्वारे शाम नू सारे नू सवेरे मिल के आई है तकालन चूल्हा छड गई 20 साल दी मतलब साडे नाल गल्लां करदी रही आ 1 महीना पहला चेता नू भुलदा नहीं ना वास्ता ਤਾਂ ਇਸੇ ਤਰ੍ਹਾਂ ਹੀ ਜਿਹੜੇ ਅਸੀਂ ਕਾਫੀ ਉਮਰਾਂ ਵਾਲੇ ਲੋਕੀ ਦੇਖੇ ਆ ਉਹਨਾਂ ਦੀ ਖੁਰਾਕਾਂ ਪੂਰੀਆਂ ਹੁੰਦੀਆਂ ਤੇ ਖਾਣਾ ਘੱਟ ਅਲਪ ਆਹਾਰ ਸੁਲਭਸੀ ਨੀਂਦਰਾ 10ਵੇਂ ਪਾਤਸ਼ਾਹ ਸਾਨੂੰ ਕਿਹਾ ਅਲਪ ਆਹਾਰ ਜਿਹੜੇ ਕਰਦੇ ਆ ਜ਼ਬਰਦਸਤੀ ਨਹੀਂ ਬੋਡੀ ਨਾ ਕਰਦੇ ਅੱਛਾ ਖਾਣੇ ਲਈ ਇੱਕ ਯਾਦ ਰੱਖੋ ਮੈਨੂੰ ਭੁੱਲ ਨਾ ਜਾਵੇ ਕਿ 5 ਗੁਣਾ ਜਿਹੜੇ ਆ ਛੋਲੇ ਜਿਹਨਾਂ ਨੂੰ ਖਾਣੇ ਦੀ ਆਦਤ ਜ਼ਿਆਦਾ ਨਾ ਭੁੱਖ ਜ਼ਿਆਦਾ ਲੱਗਦੀ ਆ 5 ਯਾਨੀ ਸਾਰਿਆਂ ਲਈ ਖਾਵੇ ਚਣਾ ਰਹੇ ਬਣਾ ਜਿਹੜੇ ਕਾਲੇ ਚਣਾ ਆ ਉਹਦਾ ਆਟਾ ਲੈ ਲਓ ਇਹ ਮਿਲਦਾ ਸਟੋਰਾਂ ਚ ਪੀਸੀ ਐ ਸਾਡੇ ਛਿੱਲੇ ਬਿਲਕੁਲ ਮਿਲਦਾ ਅੱਛਾ 5 ਗੁਣਾ ਚਣਿਆਂ ਦਾ ਆਟਾ 2 ਗੁਣਾ ਇਹ ਜਿਹੜੇ ਹੈਗੇ ਆ ਜੌਂ ਜੌਂ ਨਾਲ ਪਿਸ਼ਾਬ ਸ਼ੂਬ ਠੀਕ ਰਹੂਗਾ ਨਾ ਉਹ ਬੀਅਰ ਬੂਰ ਉਹ ਤੋਂ ਬਣਦੀ ਹੈ ਨਾ ਤੇ ਕਹਿੰਦੇ ਪਿਸ਼ਾਬ 2 ਹਿੱਸੇ ਬਾਰਲੀ ਜੌਂ ਜਾਣੀ ਤੇ 1 ਹਿੱਸਾ ਆਪਣੀ ਜਿਹੜੀ ਕਣਕ ਅੱਛਾ ਕਣਕ ਸਿਰਫ 1 ਹਿੱਸਾ ਪਾਉਣੀ ਕਣਕ ਤੋਂ ਬਚ ਜਾਓਗੇ ਤੇ ਹਰੇਕ ਚੀਜ਼ ਤੋਂ ਬਚ ਜਾਊਗੇ ਕਣਕ ਤੋਂ ਬਚਣਾ ਚੌਲਾਂ ਵੀ ਘੱਟ ਕਰਨੇ ਆਲੂ ਵੀ ਘੱਟ ਕਰਨੇ ਜਿਹੜੀ ਸੰਜਮ ਹਰੇਕ ਚੀਜ਼ ਦਾ ਖੁਰਾਕ ਦਾ ਕੌੜਾ ਕਸੈਲਾ ਖਾਣਾ ਇਹਦਾ ਮਤਲਬ ਆ ਕਿ ਜਿਹੜੀਆਂ ਬਿਮਾਰੀਆਂ ਜਾਂ ਮਿਊਕਸ ਵਾਲੀਆਂ ਚੀਜ਼ਾਂ ਜਿਹੜੇ ਲੋਕ ਖਾਂਦੇ ਆ ਨਾ ਇੱਕ ਤਾਂ ਉਹਨਾਂ ਨੂੰ ਬੁਢਾਪਾ ਜਲਦੀ ਆਉਂਦਾ ਮਿਊਕਸ ਵਾਲਿਆਂ ਨੂੰ ਬਿਮਾਰੀਆਂ ਜਲਦੀ ਆਉਂਦੀਆਂ ਤੇ ਇਹਨਾਂ ਚੀਜ਼ਾਂ ਤੋਂ ਜਿਹੜੇ ਬਚ ਜਾਣਗੇ ਉਹ ਠੀਕ ਆ ਕੌੜਾ ਕਸੈਲਾ ਸਾਨੂੰ ਜ਼ਰੂਰ ਖਾਣਾ ਚਾਹੀਦਾ ਬਾਏਬਾਦੀ ਵਾਲੀਆਂ ਚੀਜ਼ਾਂ ਜਿਹੜੇ ਖਾਂਦੇ ਆ ਜਿਨ੍ਹਾਂ ਨੂੰ ਵਾਇਬਦੀ ਕਿਹੜੀ ਕਿਹੜੀ ਚੀਜ਼ਾਂ ਆਉਂਦੀਆਂ ਮੋਟੀ ਮੋਸਟਲੀ ਸਾਨੂੰ ਇੰਨਾ ਨਹੀਂ ਪਤਾ ਕੋਈ ਮਾਂ ਕਹਿੰਦਾ ਕੋਈ ਉਹ ਕਹਿੰਦਾ ਕੋਈ ਉਹ ਕਹਿੰਦਾ ਉਹ ਲੋਕਾਂ ਹਰੇਕ ਨੂੰ ਪਤਾ ਇਸੇ ਕਰਕੇ ਅਸੀਂ ਖੋਲ ਕੇ ਹੀ ਦੱਸਦੇ ਅਸੀਂ ਫੜੇ ਜਾਵਾਂਗੇ ਉਹ ਆਪਣੇ ਆਪ ਜਿਹੜੀਆਂ ਵਾਇਬਦੀਆਂ ਤੁਹਾਨੂੰ ਹੈਗੀਆਂ ਉਹਨਾਂ ਤੋਂ ਅੱਛਾ ਹੁਣ ਅੱਜ ਕੱਲ੍ਹ ਡਾਕਟਰਾਂ ਨੇ ਕਿਹਾ ਬੜੇ ਬੜੇ ਬੰਦਿਆਂ ਨੇ ਇਹ ਜ਼ਹਿਰ ਕਰਤਾ ਜਿਹੜਾ ਬੁਢਾਪਾ ਆਉਂਦਾ ਇਹ ਵਾਇਬਦੀ ਤੇ ਮਿਊਕਸ ਨਾ ਆਉਂਦਾ ਨਹੀਂ ਤਾਂ ਬੁਢਾਪਾ ਹੌਲੀ ਹੌਲੀ ਆਊਗਾ ਤੇ ਇਹ ਸੰਜਮ ਸਾਨੂੰ ਕਰਨਾ ਪੈਣਾ ਜਿਹਦੇ ਵਿੱਚ ਹਰੇਕ ਲਈ ਜ਼ਰੂਰੀ ਆ ਤੇ 5 ਹਿੱਸੇ
छोले हाँ जी पांच हिस्से छोले ते दो हिस्से जौ जौ ते एक हिस्सा कणक इहदा आटा बना के रख लो हाँ जी ते इहदे नाल क्या हुंदा एक खावे चना रहे बना घोड़िया ने जा कोई तकलीफ हो जाती है असीं उन्हां नूं खुराक ये दिंदे आ अच्छा इसे करके सानू इन्हां चीजां तों बच के अपनी सेहत लई सेहत दा ध्यान रखना पैणा बिलकुल क्योंकि ये जी बाईबादी है ये माड़िया माड़िया चीजा ना हट जाती है दस कालिया मिर्चा पानी नाल एदी फक्का मार के खा लो दिन नू जद मर्जी खा लो दस या पंद्रह कालिया मिर्चा ते एक बारी तकाला नू खा लो रोज खानिया रोज खाओ खालो रोज ते फिर ढड घोटे तो दुखने ही नहीं है जेडी बाईपादी नाले लगने दुखन अच्छा क्योंकि समा हुंदा जा रहा है धन्यवाद पर मैं एक गल जेडी सांझी जरूर करना चाहुंना ਆਪਰੇਸ਼ਨ ਵਗੈਰਾ ਨਹੀਂ ਹੋਏ ਨਹੀਂ ਕਰਾਏ ਤਾਂ ਉਹਨਾਂ ਲਈ ਸੌਖਾ ਸਿੱਧਾ ਇਲਾਜ ਵਾ ਇਹ ਅੱਧਾ ਕਿਲੋ ਸ਼ਹਿਦ ਕਾਲੀਆਂ ਮਿਰਚਾਂ 100 ਗ੍ਰਾਮ ਹਾਂਜੀ 100 ਗ੍ਰਾਮ ਲੌਂਗ ਹਾਂਜੀ 100 ਗ੍ਰਾਮ ਜਿਹੜੀ ਆਪਣੀ ਫਟਕੜੀ ਹਾਂਜੀ ਇਹ ਤਿੰਨੇ ਚੀਜ਼ਾਂ ਚੌਥਾ ਸ਼ਹਿਦ ਹੋ ਗਿਆ ਇਹਨਾਂ ਨੂੰ ਰਗੜ ਕੇ ਇੱਕ ਵਾਰੀ ਚੁੰਨੀ ਨਾਲ ਛਾਣ ਲਓ ਫਿਰ ਸ਼ਹਿਦ ਵਿੱਚ ਰਲਾ ਦਿਓ ਉਹਦੇ ਬਾਅਦ 5 ਵਾਰੀ ਚੁੰਨੀ ਨਾਲ ਛਾਨਣਾ 5 ਵਾਰੀ ਸ਼ਹਿਦ ਪਾਉਣਾ ਜਾਂ ਰਲਾ ਲਿਆ ਸ਼ਹਿਦ ਪਾਉਣਾ ਹਰ ਹਾਲਤ ਚੁੰਨੀ ਨਾਲ ਕਿਉਂਕਿ ਕੋਈ ਰੜਕ ਨਾ ਰਹਿ ਜਾਵੇ ਬਿਲਕੁਲ ਠੀਕ ਅੱਛਾ ਫਿਰ ਉਹ ਅੱਖਾਂ 'ਚ ਪਾਓ ਕਿਉਂਕਿ ਮੇਰੇ ਕੋਲ ਅੱਗੇ ਕਹਿੰਦੇ ਸੀ ਵੀ ਜਿਹੜਾ ਇਲ ਦਾ ਆਲਣ ਆਇਆ ਉਹਦੇ ਵਿੱਚ ਉਹ ਇੱਕ ਗੱਠੀ ਰੱਖਦੇ ਸੀ ਹਮੀਰੇ ਦੀ ਕਾਹਦੀ ਆਪਣੇ ਬੱਚਿਆਂ ਦੇ ਅੱਖਾਂ 'ਚ ਪਾਉਂਦੀ ਸੀ ਤਾਂ ਕਈ ਲੋਕ ਕਿਆ ਕਰਦੇ ਉਹ ਆਲਣਾ ਢਾ ਕੇ ਲਿਆਉਂਦੇ ਆ ਲਿਆ ਕੇ ਫਿਰ ਜੱਟ ਤਾਂ ਆੜ ਆਡੀ 'ਚ ਸੁੱਟ ਲੈਂਦੇ ਸੀਗੇ ਜਿੱਧਰੋਂ ਪਾਣੀ ਆਉਂਦਾ ਹੁੰਦਾ ਉੱਧਰ ਨੂੰ ਉਹ ਗੱਠੀ ਤੁਰਦੀ ਉੱਧਰ ਨੂੰ ਜਾਂਦੀ ਉਹ ਨਿਸ਼ਾਨੀ ਆ ਅੱਛਾ ਕੈਨੇਡਾ ਦੇ ਵਿੱਚ ਮੇਰੇ ਦੋਸਤਾਂ ਨੇ ਭੈਣਾਂ ਨੇ ਬਹੁਤਿਆਂ ਨੇ ਸਾਧੂ ਸੰਤਾਂ ਨੂੰ ਜਾਂ ਕਿਸੇ ਲੋਕਾਂ ਨੂੰ ਪੈਸੇ ਦੇ ਕੇ ਉਹ ਚੀਜ਼ਾਂ ਮੰਗਾਈਆਂ ਪਰ ਉਹ ਕਹਿੰਦੇ ਅਸਰ ਨਹੀਂ ਕਰਦੀਆਂ ਮੈਂ ਅੱਜ ਤੋਂ 10 ਸਾਲ ਪਹਿਲਾਂ ਡਿਕਸੀ ਗੁਰਦੁਆਰੇ ਦੇ ਵਿੱਚ ਇਹਨਾਂ ਤੇ ਮੈਂ ਆਪ ਸੰਗਤ ਤੇ ਬਣਾਇਆ ਸੀਗਾ ਸ਼ਹਿਦ ਕਾਲੀਆਂ ਮਿਰਚਾਂ ਉਹ ਤੁਸੀਂ ਦੱਸਿਆ ਤੇ ਉਹਨਾਂ ਨੇ ਘਰ ਜਾ ਕੇ ਦੇਖਿਆ ਉਹ ਕਹਿੰਦੇ ਵੀ ਉਹ ਹਮੀਰੇ ਦੀ ਗੱਠੀ ਦਾ ਕੰਮ ਨਾ ਕਰੂਗੀ ਪਰ ਇਹ ਕਰੂਗਾ ਤੁਹਾਡੇ ਵੀ ਐਨਕਾਂ ਨਹੀਂ ਲੱਗੀਆਂ ਨਹੀਂ ਸਾਡੇ ਨਹੀਂ ਲੱਗੀ ਬਿਲਕੁਲ ਇਹੀ ਵਰਤਦੇ ਤੁਸੀਂ ਹਾਂ ਅਸੀਂ ਵਰਤਦੇ ਬਹੁਤ ਵਧੀਆ ਤੇ ਬਿਲਕੁਲ ਹਿਰਦੇ ਤੋਂ ਤੁਹਾਡਾ ਧੰਨਵਾਦ ਕਰਨਾ ਬਣਦਾ ਔਰ ਮੈਂ ਇੱਥੇ ਬਿਲਕੁਲ ਸਾਂਝੀ ਗੱਲ ਕਰਦਾ ਜਾਂ ਦੁਹਰਾ ਕੇ ਭਾਈ ਵਿਵੇਕ ਸਿੰਘ ਜੀ ਬੀਬੀ ਗੁਰਦੀਪ ਕੌਰ ਜੀ ਕੋਈ ਪੈਸਾ ਨਹੀਂ ਲੈਂਦੇ ਸੇਵਾ ਭਾਵਨਾ ਦੇ ਨਾਲ ਦੁਨੀਆ ਭਰ 'ਚ ਵਿਚਰਦੇ ਨੇ ਸੇਵਾ ਭਾਵਨਾ ਦੇ ਨਾਲ ਕੈਂਪ ਲਾਉਂਦੇ ਨੇ ਇਹ ਬਿਲਕੁਲ ਖੁੱਲ੍ਹੇ ਫਾਰਮੂਲੇ ਦੱਸ ਦਿੰਦੇ ਨੇ ਦਵਾਈ ਵੀ ਤੁਸੀਂ ਆਪ ਤਿਆਰ ਕਰਨੀ ਹੁੰਦੀ ਆ ਪਰ ਜੇ ਦਵਾਈ ਵੀ ਤਿਆਰ ਕਰਕੇ ਦਿੰਦੇ ਨੇ ਤਾਂ ਜੇ ਕਿਤੇ ਲੋੜ ਹੋਵੇ ਦਵਾਈ ਵੀ ਤਿਆਰ ਕਰ ਦਿੰਦੇ ਨੇ ਪਰ ਹੈ ਸਾਰੀ ਦੀ ਸਾਰੀ ਸੇਵਾ ਭਾਵਨਾ ਮੈਂ ਇੱਕ ਵਾਰੀ ਦੁਹਰਾ ਕੇ ਜ਼ਰੂਰ ਤੁਹਾਡੇ ਤੋਂ ਪੁੱਛ ਲੈਣਾ ਕਿਉਂਕਿ ਕਬਜ਼ ਮੇਨ ਗੱਲ ਹੈ ਕਬਜ਼ ਦਾ ਜਿਹੜਾ ਇਲਾਜ ਹੈ ਮੈਂ ਇਹ ਆਪਣੇ ਜਿਹੜੇ ਦਰਸ਼ਕਾਂ ਨੇ ਵੀ ਕਹਾਂਗਾ ਕਿ ਬੇਸ਼ਕ ਕਾਗਜ਼ ਪੈਨ ਲੈ ਕੇ ਬੈਠੋ ਜਿਹੜੀ ਕਬਜ਼ ਦੂਰ ਕਰਨ ਵਾਲੀ ਹੈ ਇਹਨਾਂ ਨੇ ਹਰਬਲ ਦੱਸੀਆਂ ਜੜੀ ਬੂਟੀਆਂ ਦੱਸੀਆਂ ਉਹ ਜ਼ਰੂਰ ਤੁਸੀਂ ਆਪ ਘਰ ਤਿਆਰ ਕਰਕੇ ਦੇਖਿਓ ਕਿਉਂਕਿ ਸਾਰੀਆਂ ਬਿਮਾਰੀਆਂ ਦੀ ਜੜ ਹੈ ਹੀ ਕਬਜ਼ਾ ਕਿਹੜੀਆਂ ਕਿਹੜੀਆਂ ਬਿਮਾਰੀਆਂ ਜੀ ਇੱਕ ਵਾਰੀ ਦੁਬਾਰਾ ਦੱਸ ਦਿਓ ਤਾਂ ਕਿ ਸਾਡੀ ਜਿਹੜੀ ਅਰਜ਼ੀ ਹੈ ਕਿ ਕਿਸੇ ਬਿਮਾਰੀ ਦਾ ਡਰ ਹੋਵੇ ਇਹ ਨਹੀਂ ਦੇਖਣਾ ਕਿਹੜੀ ਬੱਚਿਆਂ ਨੂੰ ਆ ਸਿਆਣਿਆਂ ਨੂੰ ਕੋਈ ਬਿਮਾਰੀ ਆ ਤੁਸੀਂ ਕੇਸਰ ਲੈਣਾ ਹਾਂਜੀ ਕੇਸਰ ਕੇਸਰ ਔਲੇ ਹਾਂਜੀ ਜੰਗ ਹਰੜ ਜੀ ਕਾਲੇ ਰੰਗ ਦੀ ਹੁੰਦੀ ਹੈ ਜੇ ਰੱਖੇ ਜਾਂ ਹੈਮਜ ਕਹਿੰਦੇ ਆ ਹੈਮਜ ਵੀ ਕਹਿੰਦੇ ਆ ਅੱਛਾ ਉਹਦੇ ਬਾਅਦ ਕਾਲੀ ਜੀਰੀ ਜੀ ਕਾਲੀ ਜੀਰੀ ਹੋ ਗਈ ਤੇ ਆਪਾਂ ਜਿਹੜੀ ਕਹਿੰਦੇ ਬੂਟੀ ਕਿਹੜੀ ਇੱਕ ਦੀ ਹਰੀ ਹਰੀ ਬੂਟੀ ਪੱਤਿਆਂ ਵਾਲੀ ਜਿਹੜੀ ਆ ਗਲੋ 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 ਹਰ ਹਾਲਤ ਚਾਹੀਦੀ ਆ ਤੇ ਇਹ ਚੀਜ਼ਾਂ ਜਾਣੀ ਕਿ ਜੇ 2.5 ਗ੍ਰਾਮ ਲੈਂਦੇ ਆ 3-3 ਗ੍ਰਾਮ ਲੈਂਦੇ ਆ ਉਹ ਬਾਕੀ ਚੀਜ਼ਾਂ ਤੇ ਹਲਦੀ 1 ਗ੍ਰਾਮ ਪਾਉਣੀ ਆ 1 ਗ੍ਰਾਮ ਹਲਦੀ ਪਾਉਣੀ ਉਹਦੇ ਬਾਅਦ ਹਲਦੀ ਪਾਉਣੀ ਆ ਸਾਰੇ ਇਕੱਠੇ ਕਰ ਲੈਣੇ ਆ ਅੱਛਾ ਸਾਰੀਆਂ ਚੀਜ਼ਾਂ ਇਹ ਕਬਜ਼ ਨੂੰ ਉਠਾਉਣ ਵਾਲੀਆਂ ਔਲੇ ਕਬਜ਼ ਲਈ ਜੰਗ ਹਰੜ ਜੰਗ ਹਰੜ ਕਬਜ਼ ਲਈ ਤੇ ਕਾਲੀ ਜੀਰੀ ਨਾਲੇ ਉਮਰ ਵਧਾਉਣ ਲਈ ਨਾਲੇ ਕਬਜ਼ ਲਈ ਤੇ ਜਿਹੜਾ ਵਿਟਾਮਿਨ ਸੀ ਆ ਇਹ ਵੀ ਓਨੀ ਪਾਉਣੀ ਆ ਇੱਕੋ ਜਿਹੀਆਂ ਚੀਜ਼ਾਂ ਪਾਉਣੀਆਂ ਪਰ ਸਿਰਫ ਹਲਦੀ ਘੱਟ ਪਾਉਣੀ ਆ ਇਹਦੇ ਨਾਲ ਕੋਈ ਬਿਮਾਰੀ ਸਰੀਰ 'ਚ ਨਹੀਂ ਰਹਿੰਦੀ ਪਰ ਤਕਾਲਾ ਇੱਕ ਬਣਾ ਕੇ ਰੱਖ ਲਓ ਘਰ ਤਕਾਲਾ ਨੂੰ 1 ਚਮਚਾ
ਉਹਦਾ ਪਾਉਣਾ ਪਾਣੀ 'ਚ ਹਾਂਜੀ ਅਤੇ ਗਰੈਂਡਰ ਵਿੱਚ ਹਾਂਜੀ ਅਤੇ ਲਸਣ ਦੀਆਂ ਗੱਠੀਆਂ ਪੰਜ ਜਾਂ ਦੋ ਜਾਂ ਜਿੰਨੀਆਂ ਵੀ ਪਾ ਸਕਦੇ ਆ ਇੱਕ ਨਿੰਬੂ ਜੇ ਥੋੜ੍ਹੀ ਜਿਹੀ ਤੁਸੀਂ ਪਾ ਲਓ ਦਾਖ रगड़ के पी लो तकाला सवेर नी उम्र 150 साल तक कोई बिमारियां तो यह गुजाह आ सारी चीजा तो बचा दूगी ये करके देखो परमात्मा थोड़ी दया करे असी कोई गल है वैसे भी ओरलैंडो आ ਅਸੀਂ ਉੱਥੇ ਰਹਿੰਦੇ ਹਾਂ ਫੋਨ ਨੰਬਰ ਲਿਖਣਾ ਫੋਨ ਨੰਬਰ ਲਿਖ ਲਓ ਨਹੀਂ ਹਿਰਦੇ ਉੱਤੇ ਤੁਹਾਡਾ ਧੰਨਵਾਦ ਕਰਨਾ ਪੈਂਦਾ ਇੱਕ ਵਾਰ ਫਿਰ ਆਪ ਸਭ ਦਾ ਧੰਨਵਾਦ ਜਿਹੜੇ ਸੰਗਤਾਂ ਨਾਲ ਜੁੜੇ ਮਿਲੇ ਬੈਠੇ ਹੋ ਕਿਉਂਕਿ ਸਿਹਤ ਬੜੀ ਜ਼ਰੂਰੀ ਹੈ ਸਿਹਤ ਦੀ ਗੱਲ ਕੀਤੀ ਗਈ ਅਤੇ ਧੰਨਵਾਦ ਕਰਨਾ ਪੈਂਦਾ ਵਿਵੇਕ ਸਿੰਘ ਦਾ ਬੀਬੀ ਗੁਰਦੀਪ ਕੌਰ ਦਾ ਜਿਹੜੇ ਸੇਵਾ ਭਾਵਨਾ ਦੇ ਨਾਲ ਹੀ ਸੰਗਤ ਦਾ ਧੰਨਵਾਦ ਕਰ ਰਹੇ ਨੇ ਔਰ ਧੰਨਵਾਦ ਵੀ ਕਰ ਰਹੇ ਨੇ ਅਤੇ ਸੇਵਾ ਵੀ ਕਰ ਰਹੇ ਨੇ ਸੋ ਜੁੜੇ ਰਹੋ ਸੰਗਤ ਟੈਲੀਵਿਜ਼ਨ ਆਪਾਂ ਜੁੜੇ ਮਿਲ ਕੇ ਕੌਮ ਦੇ ਰੋਸ਼ਨ ਭਵਿੱਖ ਦੀ ਗੱਲ ਕਰਨੀ ਹੈ ਆਪ ਸਭ ਦੀ ਸਿਹਤ ਦੀ ਵੀ ਗੱਲ ਕਰਨੀ ਹੈ ਇੱਕ ਵਾਰ ਫਤਿਹ ਸਾਂਝੀ ਕਰਦੇ ਹਾਂ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ।